निफा की ओर से निकाली जा रही गुरु नानक सद्भावना यात्रा के समापन अवसर पर आज करनाल के डेरा कार सेवा से 300 यात्रियों का जत्था करतारपुर साहिब के लिए रवाना हुआ। गुरु नानक सद्भावना यात्रा के तहत करतारपुर साहिब जाने वाले श्रद्धालुओं को बाबा सुखा सिंह डेरा कार सेवा व शिरोमणि गुरुद्वारा प्रबंधक कमेटी के कार्यकारी सदस्य जत्थेदार भूपेंद्र सिंह असंत ने डेरा कार सेवा से रवाना किया। भूपेंद्र सिंह ने कहा कि करनाल की धरती से यह एक बड़ा प्रयास है जिसमें 550 साला प्रकाश पर्व के संदर्भ में कई देशों तक गुरु जी का संदेश पहुंचाया गया। इससे पूर्व सभी यात्री गुरु नानक देव जी के करनाल आगमन के ऐतिहासिक स्थान गुरुद्वारा मंजी साहिब में नतमस्तक हुए, जहां मुख्य ग्रंथी ज्ञानी जोगा सिंह ने गुरु चरणों में यात्रा की सफलता की कामना की। गुरु नानक देव जी के 550वें प्रकाश पर्व को समर्पित गुरु नानक सद्भावना यात्रा के संयोजक प्रीतपाल सिंह पन्नू ने बताया कि नीफा द्वारा 21 जुलाई 2019 को करनाल से गुरु नानक देव जी के चार उदासियों के मार्ग पर यात्रा शुरू की गई थी, जिसमें सामाजिक संस्था नेशनल इंटीग्रेट फॉर्म ऑफ आर्टिस्ट एंड एक्टिविटीज व शिरोमणि गतका फेडरेशन ऑफ इंडिया के सदस्य पाकिस्तान, भारत, नेपाल, बांग्लादेश व श्रीलंका में गुरु नानक देव जी से संबंधित स्थानों पर गए थे और पूरे मार्ग में पेड़ लगाकर व हर पेड़ को गुरु जी के जन्म स्थान ननकाना साहिब की पावन मिट्टी व जल से सींच कर पर्यावरण संरक्षण के लिए गुरु जी के संदेश को पूरे देश व दुनिया में पहुंचाने का काम किया है। करनाल से आज रवाना हुई यात्रा कल पाकिस्तान स्थित करतारपुर साहिब जाएगी। यहां सरहद के उस पार एक पौधा गुरु नानक देव जी के 550वें प्रकाश पर्व को समर्पित व गुरु जी के प्रेम व भाईचारे के संदेश के रूप में लगाया जाएगा व इस पौधे को इन सभी स्थानों की जल व मिट्टी से सींचा जाएगा। इस प्रकार एक एक पौधा सरहद के इस पार डेरा बाबा नानक व सुल्तानपुर लोधी में भी लगाया जाएगा। यात्रा में बड़ी संख्या में श्रद्धालु भी करतारपुर साहिब के लिए रवाना हुए। देखिए समाचार एक्सप्रेस की एक खास रिपोर्ट। यात्रा जारी करतार से जो यात्रा करतारपुर जान रही है धन धन गुरु नानक पातशाह का प्रकाश दिहाड़ा मनाया जा रहा है, बड़े धूमधाम नाल मनाया गया है। सारी संगत बाबा सुखा सिंह, प्रितपाल सिंह जी पन्नू, गुरतेज सिंह जी खालसा, इन्हें पिछले दिन ये यात्रा शुरू की सी पाकिस्तान दे विच बाबा सुखा सिंह जी करतारपुर अते सारे ननकाना साहब जा के आए सन। जिथे भी गुरु नानक पातशाह के स्थान ने उथे उथे यात्रा प्रतपाल सिंह जी पन्नू कढ़ रहे ने। अज सारी करनाल दे इलाके की संगत नू गुरु नानक पातशाह का जिथे अखीरला पड़ा सी मनुखा जन्म विच करतारपुर साहब, अज उथे यात्रा लैके जा रहे ने प्रतपाल सिंह जी पन्नू, गुरतेज सिंह जी खालसा, बाबा सुखा सिंह की अगवाई दे विच इन्हां सारयां ने उथों तोरिया है। तो बड़ी वधिया गल इथों चल के धन धन गुरु अर्जन पातशाह का गुरुद्वारा जिथे गुरु हरगोबिंद पातशाह ने पेंदे खां नाल लड़ाई करके पेंदे खां नूं शहीद किया, उत्थे इन्हां दा लंगर प्रशादा होएगा। रात का जिहड़ा प्रवाह है वो डेरा बाबा नानक जाके होएगा। कल सवेरे करतारपुर पहुँचणगे तो गुरु नानक पातशाह नूं नतमस्तक होणगे ते पातशाह का कोट कोट शुकराना करनगे, जिन्हां मनुखता दे बंदे नूं चंगे रस्ते पाया गुरु सच्चे पातशाह दे सारिया ही कीतियां हुई खालसा पंथ नूं सारिया नूं बड़ा बड़ा धन्नवाद। जिहड़े अज इह यात्रा ते चले ने सारिया दा शुकराना कर सारे नूं पता ही है कि करतारपुर साहब गुरुद्वारा जिहड़ा गुरु नानक पातशाह जी दे जिहड़ा जिंदगी दे जिहड़े अखीरले 18 साल उन्होंने गुजारे करतारपुर साहब,
ਉਹ ਇੰਡੀਆ ਦੇ ਬਾਰਡਰ ਤੋਂ ਬਿਲਕੁਲ ਨਜ਼ਦੀਕ ਸੀ ਅਤੇ ਬੜੇ ਲੰਬੇ ਟਾਈਮ ਤੋਂ ਇਹ ਡਿਮਾਂਡ ਸੀ ਸੰਗਤਾਂ ਦੀ ਕਿ ਇਹ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਖੁੱਲ੍ਹਣਾ ਚਾਹੀਦਾ, ਬਿਨਾਂ ਵੀਜ਼ੇ ਤੋਂ ਜਿਹੜਾ ਕਰਤਾਰਪੁਰ ਸਾਹਿਬ ਜਾਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੇ 550 ਸਾਲਾਂ ਦੇ ਵਿੱਚ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਗਿਆ ਸੀ ਅਤੇ ਸੰਗਤਾਂ ਉੱਥੇ ਜਾ ਰਹੀਆਂ ਨੇ। ਅਤੇ ਸੰਤ ਬਾਬਾ ਸੁੱਖਾ ਸਿੰਘ ਜੀ ਦੀ ਅਗਵਾਈ ਵਿੱਚ ਪਿਛਲੀ ਜੁਲਾਈ ਵਿੱਚ ਅਸੀਂ ਗੁਰੂ ਨਾਨਕ ਸਦਭਾਵਨਾ ਯਾਤਰਾ ਸ਼ੁਰੂ ਕੀਤੀ ਸੀ, ਜਿਸ ਯਾਤਰਾ ਵਿੱਚ ਅਸੀਂ ਗੁਰੂ ਨਾਨਕ ਸਾਹਿਬ ਦੇ ਚਾਰ ਉਦਾਸੀਆਂ ਦੇ ਮਾਰਗ 'ਤੇ ਜਿਹੜੇ ਗੁਰੂ ਪਾਤਸ਼ਾਹ ਦੇ ਸਥਾਨ ਸਨ, ਪਾਕਿਸਤਾਨ, ਇੰਡੀਆ, ਨੇਪਾਲ, ਬੰਗਲਾਦੇਸ਼, ਸ਼੍ਰੀਲੰਕਾ, ਗੁਰੂ ਪਾਤਸ਼ਾਹ ਦੇ ਸਥਾਨਾਂ 'ਤੇ ਗਏ ਸਾਂ ਔਰ ਸਾਰੀ ਜਗ੍ਹਾ ਜਾ ਕੇ ਗੁਰੂ ਸਾਹਿਬ ਦੇ ਸਥਾਨਾਂ ਦੇ ਦਰਸ਼ਨ ਵੀ ਕੀਤੇ ਸਨ ਅਤੇ ਰਸਤੇ ਵਿੱਚ ਕਾਫੀ ਪੇੜ ਵੀ ਲਗਾਏ ਗਏ ਸਨ, ਪਰ ਹਰ ਬੂਟੇ ਦੇ ਵਿੱਚ ਨਨਕਾਣਾ ਸਾਹਿਬ ਦੀ ਮਿੱਟੀ ਦੇ ਪੰਜਾ ਸਾਹਿਬ ਦਾ ਜਲ ਪਾਇਆ ਗਿਆ ਸੀ। ਨਾਲ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਾਰੇ ਸਥਾਨਾਂ ਦੀ ਮਿੱਟੀ ਦੇ ਜਲ ਵਾਪਸ ਇਕੱਠਾ ਕੀਤਾ ਗਿਆ ਸੀ ਅਤੇ ਅੱਜ ਉਹ ਜਿਹੜੀ ਗੁਰੂ ਨਾਨਕ ਸਦਭਾਵਨਾ ਯਾਤਰਾ ਜੁਲਾਈ ਵਿੱਚ ਸ਼ੁਰੂ ਹੋਈ ਸੀ ਉਹਦਾ ਵਿਧੀਵਤ ਸਮਾਪਨ ਵੀ ਹੋ ਰਿਹਾ ਅਤੇ ਸੰਗਤਾਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵੀ ਜਾ ਰਹੀਆਂ ਨੇ। ਅਤੇ ਜਿਵੇਂ ਅਸੀਂ ਉਦੋਂ ਦੱਸਿਆ ਸੀ ਜਿਹੜੇ ਗੁਰੂ ਪਾਤਸ਼ਾਹ ਦੇ ਸਾਰੇ ਸਥਾਨਾਂ ਦੀ ਜਲ ਅਤੇ ਮਿੱਟੀ ਹੈ ਉਹਦੇ ਨਾਲ ਦੋ ਬੂਟੇ ਜਿਹੜੇ ਨੇ ਲਗਾਏ ਜਾਣਗੇ, ਰਾਧਾ ਤਿੰਨ ਬੂਟੇ ਲਗਾਏ ਜਾਣਗੇ, ਇੱਕ ਕਰਤਾਰਪੁਰ ਸਾਹਿਬ, ਇੱਕ ਡੇਰਾ ਬਾਬਾ ਨਾਨਕ ਅਤੇ ਇੱਕ ਸੁਲਤਾਨਪੁਰ ਲੋਧੀ। ਇਹ ਤਿੰਨ ਬੂਟੇ ਲਗਾਏ ਜਾਣਗੇ ਅਤੇ ਤਿੰਨਾਂ ਬੂਟਿਆਂ ਦੇ ਵਿੱਚ ਗੁਰੂ ਪਾਤਸ਼ਾਹ ਦੇ ਸਾਰੇ ਸਥਾਨਾਂ ਦੀ ਜਲ ਅਤੇ ਮਿੱਟੀ ਪਾਈ ਜਾਏਗੀ ਮਨੁੱਖੀ ਏਕਤਾ ਭਾਈਚਾਰੇ ਦੇ ਪ੍ਰਤੀਕ ਦੇ ਰੂਪ ਵਿੱਚ, ਤਾਂ ਕਿ ਜੋ ਵੀ ਅਸ਼ਟਮ ਵਾਦ ਵਿਵਾਦ ਲੜਾਈਆਂ ਝਗੜੇ ਚੱਲ ਰਹੇ ਨੇ ਗੁਰੂ ਸਾਹਿਬ ਕਿਰਪਾ ਕਰਨ 'ਤੇ ਖਤਮ ਹੋਣ, ਭਾਈਚਾਰਾ ਵਧੇ, ਪਿਆਰ ਵਧੇ ਲੋਕਾਂ ਦੇ ਵਿੱਚ। ਅਤੇ ਗੁਰੂ ਨਾਨਕ ਸਦਭਾਵਨਾ ਯਾਤਰਾ ਦਾ ਇਸ ਸਮੇਂ ਨੂੰ ਸਮਾਪਨ ਵੀ ਹੋ ਰਿਹਾ ਹੈ ਅਤੇ ਕਰਤਾਰਪੁਰ ਸਾਹਿਬ ਸੰਗਤਾਂ ਜਿਹੜੀਆਂ ਨੇ ਉਹ ਸਾਰੀਆਂ ਦਰਸ਼ਨ ਕਰਨ ਜਾ ਰਹੀਆਂ ਨੇ, ਸਾਰੇ ਵੱਧ ਤੋਂ ਵੱਧ ਲੋਕ ਇਹਦੇ ਜਾ ਰਹੇ ਨੇ। ਪਰ ਮੈਂ ਇੱਕ ਛੋਟੀ ਜਿਹਾ ਇੱਕ ਮੁੱਦਾ ਜ਼ਰੂਰ ਚੁੱਕਣਾ ਚਾਹਾਂਗਾ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਔਰ ਮੈਂ ਬਾਕੀ ਸਾਰੀ ਅਖਬਾਰਾਂ ਨੂੰ ਵੀ ਭੇਜ ਰਿਹਾ ਵਾਂ। ਸਾਨੂੰ ਇਸ ਯਾਤਰਾ ਦੇ ਦੌਰਾਨ ਇੱਕ ਚੀਜ਼ ਦਾ ਅੱਜ ਮੈਨੂੰ ਬੜਾ ਅਫਸੋਸ ਹੋ ਰਿਹਾ ਹੈ ਕਿ ਸਾਡੇ ਨਾਲ ਦੋ ਮੁਸਲਮਾਨ ਵੀਰ ਸਨ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਵਾਈ ਸੀ, ਤਹਿਸੀਨ ਖਾਨ ਅਤੇ ਵਾਜਿਦ, ਔਰ ਇਹ ਸਾਡੇ ਨਾਲ ਬਾਕੀ ਯਾਤਰਾ 'ਚ ਰਹੇ ਸਨ, ਬੜੀ ਭਾਵਨਾ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਸਾਰੇ ਸਥਾਨਾਂ 'ਤੇ ਗਏ ਸਨ। ਔਰ ਇਹਨਾਂ ਦੇ ਦੋਨਾਂ ਦੇ ਜਿਹੜੀ ਹੈ ਕਨਫਰਮ ਨਹੀਂ ਕੀਤਾ ਗਿਆ, ਦੋਨਾਂ ਦੇ ਰਿਜੈਕਟ ਕਰਤੇ ਗਏ, ਇਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ। ਇਹ ਬੜੀ ਸ਼ਰਮ ਵਾਲੀ ਗੱਲ ਹੈ। ਇਹਦਾ ਹਾਲੀ ਅਸੀਂ RTA 'ਚ ਜਵਾਬ ਮੰਗਾਂਗੇ ਕਿ ਸਾਡੀ ਗੌਰਮੈਂਟ ਨੇ ਕੈਂਸਲ ਕੀਤੇ ਨੇ ਜਾਂ ਪਾਕਿਸਤਾਨ ਗੌਰਮੈਂਟ ਨੇ ਕੈਂਸਲ ਕੀਤੇ ਨੇ, ਜਿੰਨੇ ਵੀ ਕੈਂਸਲ ਕੀਤੇ ਨੇ, ਬੜੀ ਸ਼ਰਮ ਵਾਲੀ ਗੱਲ ਹੈ ਕਿ ਮੁਸਲਮਾਨ ਵੀਰ ਗੁਰੂ ਨਾਨਕ ਪਾਤਸ਼ਾਹ ਨੂੰ ਉੱਥੇ ਨਾਨਕ ਪੀਰ ਮੰਨਦੇ ਨੇ, ਉੱਥੇ ਬਕਾਇਦਾ ਉਹਨਾਂ ਨੇ ਮਜ਼ਾਰ ਵੀ ਬਣਾਈ ਹੋਈ ਹੈ, ਅਤੇ ਉੱਥੋਂ ਦੇ ਜੇ ਪਾਕਿਸਤਾਨ ਦੇ ਮੁਸਲਮਾਨ ਉਸ ਸਥਾਨ 'ਤੇ ਦਰਸ਼ਨ ਕਰਨ ਜਾ ਸਕਦੇ ਨੇ ਤਾਂ ਇੱਥੋਂ ਕਿਉਂ ਨਹੀਂ ਜਾ ਸਕਦੇ? ਇਹ ਮੁੱਦਾ ਵੀ ਜਿਹੜਾ ਮੈਂ ਪ੍ਰੈਸ ਦੇ ਰਹੀ ਅੱਜ ਬੜੇ ਵੱਡੇ ਲੈਵਲ 'ਤੇ ਕਿਆ ਰੀਜਨ ਹੋ ਸਕਦਾ ਇਸ ਦਾ, ਇਹ ਤੁਹਾਨੂੰ ਸਰਕਾਰਾਂ ਦੱਸਣਗੀਆਂ ਜੀ। ਅਸੀਂ RTA ਜਵਾਬ ਮੰਗਾਂਗੇ ਕਿਉਂਕਿ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਸਮਾਜ ਸੇਵੀ ਮੁੰਡੇ ਨੇ, ਸਾਡੇ ਨਾਲ ਪਹਿਲਾਂ ਵੀ ਸਾਰੀ ਯਾਤਰਾ 'ਚ ਗਏ ਨੇ। ਕਰਤਾਰਪੁਰ ਸਾਹਿਬ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ, ਸਾਨੂੰ ਇਸ ਚੀਜ਼ ਦਾ ਅਫਸੋਸ ਹੈ, ਪਰ ਉਹ ਸਾਡੇ ਨਾਲ ਜਾ ਰਹੇ ਨੇ। ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ, ਸਿਰਫ ਉਹ ਕਰਤਾਰਪੁਰ ਸਾਹਿਬ ਨਹੀਂ ਜਾਣਗੇ, ਬਾਕੀ ਸਾਰੀ ਜਗ੍ਹਾ ਉਹ ਸਾਡੇ ਨਾਲ ਜਾ ਰਹੇ ਨੇ ਅਤੇ ਸਦਭਾਵਨਾ, ਪਿਆਰ, ਪ੍ਰਤੀਕ, ਸਾਰੇ ਧਰਮਾਂ ਦੇ ਲੋਕ ਇਸ ਯਾਤਰਾ 'ਚ ਸ਼ਾਮਲ ਹੋ ਕੇ ਜਾ ਰਹੇ ਨੇ। ਸੰਤ ਬਾਬਾ ਸੁੱਖਾ ਸਿੰਘ ਜੀ ਦੀ ਅਗਵਾਈ ਵਿੱਚ ਜਿਹੜੀ ਜੁਲਾਈ ਸ਼ੁਰੂ ਕੀਤੀ ਸੀ ਨਿਫਾ ਵੱਲੋਂ ਅਤੇ ਸ਼੍ਰੋਮਣੀ ਗੱਤਕਾ ਫੈਡਰੇਸ਼ਨ ਆਫ ਇੰਡੀਆ ਵੱਲੋਂ ਉਹ ਯਾਤਰਾ ਗੁਰੂ ਸਾਹਿਬ ਕਿਰਪਾ ਕਰਕੇ ਸੰਪੂਰਨ ਕਰਵਾ ਰਹੇ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਜਿਹੜੀ ਹੈ ਇਹ ਯਾਤਰਾ ਜਿਹੜੀ ਹੈ ਅੱਜ ਸ਼ੁਰੂ। ਕਿੰਨੇ ਲੋਕ ਜਾ ਰਹੇ ਆ? ਕਰੀਬ 300 ਦੇ ਲੋਕ ਹੈ ਜੀ, 225 ਦੇ ਕਰੀਬ ਕਰੀਬ ਕਰਨਾਲ ਤੋਂ ਜਾ ਰਹੇ ਆ ਅਤੇ ਕਰੀਬ 60-70 ਬੰਦੇ ਰਸਤੇ 'ਚ ਪੰਜਾਬ ਤੋਂ ਜਿਹੜੇ ਨੇ ਉਹ ਰਸਤੇ 'ਚ ਰਲਣਗੇ ਸਾਡੇ ਨਾਲ, ਉਹ ਰਾਜਪੁਰੇ ਤੋਂ, ਸਰਹੰਦ ਤੋਂ ਰਸਤੇ ਸਾਡੇ ਨਾਲ ਰਲਣਗੇ ਅਤੇ ਟੋਟਲ 300 ਦੇ ਕਰੀਬ ਜੱਥਾ ਜਿਹੜਾ ਇਹ ਜਾ ਰਿਹਾ ਕਰਤਾਰਪੁਰ। ਮੰਜੀ ਸਾਹਿਬ ਗੁਰਦੁਆਰੇ ਕਿਆ? ਮੰਜੀ ਸਾਹਿਬ ਗੁਰਦੁਆਰੇ ਹੁਣ ਜਾ ਕੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਇਤਿਹਾਸਕ ਸਥਾਨ ਹੈ, ਗੁਰੂ ਨਾਨਕ ਪਾਤਸ਼ਾਹ ਇਸ ਸਥਾਨ 'ਤੇ ਆਏ ਸਨ ਤੀਜੀ ਉਦਾਸੀ ਦੇ ਦੌਰਾਨ, ਉੱਥੇ ਅਰਦਾਸ ਕੀਤੀ ਜਾਏਗੀ ਅਤੇ ਅਰਦਾਸ ਕਰਕੇ ਯਾਤਰਾ ਜਿਹੜੀ ਉਹ ਰਵਾਨਾ ਹੋਏਗੀ। ਥੈਂਕ ਯੂ। JBD Banquets lie hai, incredible marriage palace Rajgharana and the finest banquet hall Jyoti Garden. World-class catering, centrally air-conditioned, lush green lawns, state-of-the-art lighting. A perfect venue for wedding, launching and parties. Rajgharana and Jyoti Garden at JBD Banquets Enterprise. ऐसे ही लेटेस्ट खबरें पाने के लिए बेल आइकन को क्लिक करें, हमारे चैनल को लाइक, शेयर एंड सब्सक्राइब करें। धन्यवाद।